नमस्कार, इंडिया न्यूज पर आपका स्वागत है। मैं हूं अनिल ठाकुर। अगर आप सुबह उठते हैं और आपको खबर लगे कि आप करोड़पति बन चुके हैं तो शायद आपकी खुशी का जो है वो ठिकाना नहीं रहेगा। कुछ ऐसा ही हुआ है पंजाब के मोगा के रहने वाले गुरुदेव सिंह और उसके परिवार के साथ। आपको बता दें कि लोहगढ़ गांव का रहने वाला ये परिवार है और एक दिन इनको खबर लगती है कि आपकी 2.5 करोड़ की लॉटरी लग गई है। और सोचिए, पूरे परिवार की किस्मत जो है वो रातों रात बदल गई। और जो गुरुदेव सिंह हैं वो 90 साल के हैं, 90 साल की उम्र में भी वो रिक्शा जो है वो चलाते हैं और करीब 40 सालों से वो लॉटरी का टिकट खरीद रहे थे, लेकिन उनकी किस्मत जो है वो कभी नहीं बदली। लेकिन इस बार उन्होंने 500 रुपए का टिकट खरीदा और उनकी लॉटरी लग गई। इंडिया न्यूज की टीम इसी गुरुदेव सिंह के घर पहुंची थी, पूरे परिवार के साथ बातचीत की। क्या कुछ कहा उन्होंने, आप पूरी बात सुनिए। हम इस समय मौजूद है मोगा के गांव लोगड़ में, यहां पर गुरुदेव सिंह नामक युवक की 2.5 करोड़ की लॉटरी की तस्वीरें आप देख सकते हैं। वही इसी रिक्शे पे जाते थे यहाँ पर जाना, घर का काम करते थे और कहीं लंबे समय से मेहनत करते हैं। मैं तस्वीर दिखाऊँ नीचे है, बिल्कुल एक सादे घर के सादे लिवाज में रहने वाले ये गुरुदेव सिंह जी हैं। उनसे थोड़ी सी बातचीत भी करेंगे। ये रिक्शा है, इसी रिक्शे पर जाकर वो जब काम करते थे हम उनसे बात भी करते हैं। क्या नाम जी आपका? गुरुदेव जी। गुरुदेव जी कौन से गाँव में रहने वाले हो? लॉटरी बहुत चढ़ी पाए हैं, पर निकल के कृपा होनी आई है। सोचे भी लॉटरी निकली होगी? लॉटरी नहीं, लॉटरी पा के कितने मिली लॉटरी? लॉटरी धर्मकोट मिले जी। अच्छा जी, की कहते? तुरे फिर मैं भी खड़ गया। अच्छा, वो मैं पा ही लीजिए फिर। जिमें किन्ने कमा लेने रिक्शे के? कमा लेने जी 100-150-200 बस। तो 500 रुपये की रकम बहुत वड्डी होंगी है, दिल बड़ा कटना पे दिल इन्ना क्या रखना पैदा माड़ा मोटा ना। आह जिमें कहते होंगे बी 500 रुपया पेंशन 1500 मिलती है। अच्छा, सरकारी पेंशन? हाँ, आप रेपा पेंशन वो मिलती होंगी सी। हाँ, मिली होनी है ना। हाँ, तो किन्नी खुशी हो रही है जी अज, महाराज बड़ी कृपा की थी। बहुत बढ़िया कृपा जी। किन्ने परिवार छोटे मेंबर है, बच्चे किन्ने? चार है जी। दो बेटे? हाँ जी। दो बेटियां, पोते पोतियां? पोते पोतियां भी है जी, वह या कुछ तक कहो। अच्छा जी, रेंदे है। चलो तुम हो रही दिखावे असं अंदर चले, बाबा ने गलबात करेंगे उन्हें इस बारे की कहना, अंदर के हालात तुम दिखाई जाएंगे। मैं तो तस्वीर देखना चाहूँगा, असं उस जगह पे मौजूद है यहाँ पर, वो जो गुरुदेव सिंह का ये घर है, यहीं पर ये गुरुदेव सिंह जी रहते थे। और तस्वीरें आप देख सकते हो, सीधी तस्वीरें उसके घर की तस्वीरें हैं, उनके परिवार के मेम्बर भी है। बिल्कुल मैं आपको दिखाऊँ, ये जैसे घर में चूल्हा होता है खाने के लिए वो बनाया जाता है, उसके ऊपर गैस चूल्हा भी इसके घर में नहीं है। तस्वीरें पूरे घर की आप देख सकते हो, पूरी किस्मत बदल गई इस घर की। आप तस्वीरें देखो भाई, घर की बिल्कुल पुराना घर बना हो, काफ़ी लंबे समय से बना हुआ हो सकता है। हमारे बीजी मौजूद ने, एक मिनट बीजी, की नाम है तुम्हारा? मनजीत कौर जी। तो गुरदेव सिंह की लगते थोड़े जी? मेरे घर दे। घर दे? हां जी। कदों लॉटरी पाउंदे सी? अगे पाउंदे रहे सी, निकलदी नहीं सी कोई। अच्छा, एक निकल आई? ये निकल आई। कितनी खुशी हुई बीबी? बहुत खुशी हुई जी, साडी गरीबी निकल जूगी। गरीबी निकल जूगी बहुत। कितने बच्चे थोड़े? चार है, एक गुड्डी है। अच्छा। चार काके है, ब्याह है, अड्ड गुड्डी भी आपदे घरे है। जिवें रिक्शा चलाउंदे सी, ये दिहाड़ी बहुत घट बंद सी, 500 रुपया जकदम कढ़ना भी हणा वड्डी गल होंदी सी। ते सेवा बहुत करदे आ जी ये। अच्छा जी। तीर्था ते बहुत लेके जांदे सीगे लोकां नूं, मोहत लेके जाणा रशका चला के। अच्छा, चलो आ लेंदे सी। चला लेंदे सी आनंदपुर सैकलां ते। अच्छा। मैं आप गोपाल मोच ने सैकल ते जांदी रही हां। सैकल ते इन्हां नाल जांदे रही हां। हां जी। ते रिक्शे ते जांदे सी, तीर्था कोल जांदे सीगे? ਇਹ ਤੀਰਥਾਂ ਦੇ ਬੰਦਿਆਂ ਨੂੰ ਲੈ ਕੇ ਜਾਂਦੇ ਸੀ, ਸੇਵਾ ਕਰਦੇ ਸੀ। ਸੇਵਾ ਕਰਦੇ ਸੀ ਹਾਂ। ਅੱਜ ਗੁਰੂ ਮਾਂ ਨੇ ਬੜੀ ਕਿਰਪਾ ਕੀਤੀ, ਬਹੁਤ ਕਿਰਪਾ ਕੀਤੀ, ਸੇਵਾ ਨੂੰ ਮੇਵਾ ਲੱਗ ਗਿਆ। ਮੇਵਾ ਲੱਗ ਗਿਆ ਹਾਂਜੀ, ਇਹਨਾਂ ਦੇ ਨਾਲ ਬੱਚੇ ਵੀ ਤਰ ਗਏ। ਤੇ ਜੋ ਲਾਟਰੀ ਪਾ ਕੇ ਤੁਹਾਨੂੰ ਲਾਟਰੀ ਘਰੇ ਫੜਾਈ ਸੀ ਆ ਕੇ ਕੀ ਕੋਲੇ ਰੱਖੀ? ਹਾਂਜੀ, ਨਹੀਂ ਘਰੇ ਫੜਾਇਆ ਸੀ ਸਾਨੂੰ ਆ ਕੇ। ਅੱਛਾ ਜੀ। ਹਾਂਜੀ, ਤੇ ਕਿਸਨੇ ਮਿਲਿਆ ਤੁਹਾਨੂੰ ਲਾਟਰੀ ਨਿਕਲੀ? ਉਹ ਲਾਟਰੀ ਵਾਲੇ ਜਿਨ੍ਹਾਂ ਕੋਲ ਪਾਈ ਸੀ ਉਹ ਘਰੇ ਸਾਨੂੰ ਲੈਣ ਆਏ ਸੀ। ਅੱਛਾ ਹਾਂ, ਬਸ ਫਿਰ ਤਾਂ ਖੁਸ਼ੀ ਆ ਬਈ ਕੋਈ ਟਿਕਾ? ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ ਜੀ। ਆਪ ਜਵਾਕਾਂ ਨੂੰ ਕਮਰੇ ਪਾ ਦੇਵਾਂਗੇ ਜੀ, ਬਸ ਗਰੀਬੀ ਨਿਕਲ ਜੂਗੀ ਜੀ। ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਉਸ ਘਰ ਦੀਆਂ। ਮੈਂ ਤੁਹਾਨੂੰ ਦੱਸਿਆ ਇਸੇ ਜਗ੍ਹਾ ਦੇ ਉੱਤੇ ਜਿਹੜੇ ਬਜ਼ੁਰਗ ਗੁਰਦੇਵ ਸਿੰਘ ਜੀ ਘਰ ਵਿੱਚ ਰਹਿ ਰਹੇ ਸੀਗੇ, ਅਤੇ ਇਸ ਦੀਆਂ ਤਸਵੀਰਾਂ ਨੇ ਤੁਹਾਨੂੰ ਘਰ ਦੀਆਂ ਦਿਖਾਉਣਾ ਚਾਹਾਂਗਾ ਕਿ ਬਹੁਤ ਵਧੀਆ ਗੁਰੂ ਮਾਂ ਨੇ ਕਿਰਪਾ ਕੀਤੀ ਇਸ ਘਰ ਦੇ ਉੱਤੇ। ਗੱਲਬਾਤ ਵੀ ਕਰਾਂਗੇ ਗੁਰਦੇਵ ਸਿੰਘ ਜੀ ਨਾਲ। ਹਾਂਜੀ,
ਗੁਰਦੇਵ ਸਿੰਘ ਜੀ ਕਦੋਂ ਲਾਟਰੀ ਪਾਉਂਦੇ ਆ ਰਹੇ ਹੋ? ਅਸੀਂ ਜੀ ਹੋ ਗਿਆ ਕੋਈ 40-50 ਸਾਲ ਹੀ ਹੋ ਗਿਆ ਲਾਟਰੀਆਂ ਪਾਉਂਦੇ ਆ। ਮਿਹਨਤ ਵੀ ਕਰਦੇ ਆ, ਮਿਹਨਤ ਵੀ ਕਰਦੇ ਆ। ਜਿਵੇਂ ਬੀਬੀ ਜੀ ਨੇ ਦੱਸਿਆ ਵੀ ਤੁਸੀਂ ਸੰਗਤਾਂ ਨੂੰ ਗੁਰਦੁਆਰਾ ਛੱਡ ਕੇ ਆਉਂਦੇ ਸੀ ਰਿਕਸ਼ੇ ਤੇ? ਬਹੁਤ ਦੂਰ ਦੂਰ ਤੱਕ ਗਿਆ ਜੀ ਮੈਂ ਤਾਂ। ਅੱਛਾ ਜੀ, ਕਿੱਥੇ ਜਾ ਕੇ? ਬਸ ਜੀ ਅਸੀਂ ਤਾਂ ਤੁਹਾਨੂੰ ਦੱਸੀਏ ਤੇ ਗੱਲ ਹੀ ਗਾਂ ਹੋਈ ਪਈ ਹੈ। ਰਿਕਸ਼ੇ ਦੇ ਸਾਈਕਲ ਤੇ ਕਿੱਥੇ ਹਰਿਦੁਆਰ, ਕਿੱਥੇ ਮਨੀਕਰਨ ਤੱਕ ਬੰਦੇ ਬਹਾਵਲ ਜਾਣਾ, ਕਿਸੇ ਤੋਂ ਕਿਰਾਇਆ ਨਹੀਂ, ਬਿਨਾਂ ਕਿਰਾਏ ਤੋਂ, ਬਿਨਾਂ ਕਿਰਾਏ। ਅੱਜ ਗੁਰੂ ਸਾਹਿਬ ਨੇ ਮਿਹਨਤ ਰੰਗ ਲਾਤਾ ਜੀ। ਹਾਂ ਜੀ ਲਾਤਾ ਜੀ, ਮਿਹਨਤ ਨੇ ਪਾਤਸ਼ਾਹ ਨੇ, ਹੈ ਨਾ। ਹਾਂ, ਤੇ ਘਰ ਦੇ ਵਿੱਚ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਕੰਮ? ਫਾਦਰ ਸਾਹਿਬ, ਫਾਦਰ ਦਾ ਪਹਿਲਾਂ ਜੀ ਫੌਜ 'ਚ ਸੀ ਹੋ ਗਏ ਅਤੇ ਮੁੜ ਕੇ ਉਹ ਜਾਣੀ ਉਹ ਅੰਗਰੇਜ਼ਾਂ ਦੇ ਰਾਜ ਸੀ ਜੀ, ਉਸ ਟਾਈਮ ਦੀ ਗੱਲ। ਅਤੇ ਬਾਅਦ 'ਚ ਬਸ ਉਹ ਜਾਣੀ ਕਿ ਜਦੋਂ ਆ ਗਿਆ ਉੱਥੋਂ ਅਤੇ ਬਾਅਦ ਮੁੜ ਕੇ ਦਿਹਾੜੀ ਦੱਪੇ ਕਰਨ ਲੱਗੇ, ਉਦੋਂ ਇਹੋ ਜਿਹੇ ਪੈਸੇ ਬਣਦੇ ਸੀ। ਜਦੋਂ ਬੰਦੇ ਘਰ ਨੂੰ ਬੜੀ ਖੁਸ਼ੀ ਹੋਈ ਹੋਈ ਹੈ, ਉਹ ਖੁਸ਼ੀ ਤਾਂ ਹੋਣੀ ਹੋਣੀ ਹੈ ਸਰ, ਮਹਾਰਾਜ ਜੀ ਰੰਗ ਭਾਗ ਲੱਗ ਗਿਆ ਫਿਰ ਤਾਂ ਖੁਸ਼ੀ ਹੁੰਦੀ ਹੁੰਦੀ ਹੈ। ਬਿਲਕੁਲ ਜੀ, ਇਹ ਸਨ ਗੁਰਦੇਵ ਸਿੰਘ ਜੀ ਜਿਹੜੇ ਕਿ ਲੋਹਗੜ੍ਹ ਗਾਓ ਕੇ ਰਹਿਣ ਵਾਲੇ ਥੇ। ਇਨਕੀ ਬਾਤ ਕੀ ਜਾਏ ਤੋ ਇਹਨਾਂ ਨੇ ਇੱਕ ਲੋਟਰੀ ਪਾਈ ਸੀ ਜੋ ਵਿਸਾਖੀ ਬੰਪਰ ਹੋਤਾ ਹੈ। ਕਹੀਂ ਨਾ ਕਹੀਂ ਦੇਖਾ ਜਾਏ ਤੋ ਜੇ 5 ਕਰੋੜ ਕੀ ਲਾਟਰੀ ਹੋਤੀ ਹੈ, ਦੋ ਇਨਾਮ 2.5 ਕਰੋੜ ਕੇ ਨਿਕਲਤੇ ਹੈ। ਇਸੀ ਗਾਓ ਸੇ ਮੋਗਾ ਗਾਓ ਕੇ ਗੁਰਦੇਵ ਸਿੰਘ ਜੋ ਸਰਦਾਰ ਜੀ ਹੈ ਮੇਰੇ ਪਾਸ ਬੈਠੇ ਹੋਏ, 2.5 ਕਰੋੜ ਕਾ ਇਨਾਮ ਲੱਗਾ। ਕਹੀਂ ਨਾ ਕਹੀਂ ਪਿੱਛੇ 40 ਬਰਸ ਸੇ ਜੇ ਲਾਟਰੀ ਡਾਲਤੇ ਆ ਰਹੇ ਹੈ। ਇੱਕ 500 ਰੁਪਏ ਕੀ ਰਕਮ ਬਹੁਤ ਬੜੀ ਹੋਤੀ ਹੈ ਜੋ ਦਿਹਾੜੀਦਾਰ ਹੈ ਜੋ ਰਿਕਸ਼ਾ ਚਲਾਤਾ। ਕਹੀਂ ਨਾ ਕਹੀਂ ਦੇਖਾ ਜਾਏ ਇਹ ਰਿਕਸ਼ੇ ਪੇ ਜਾ ਕਰ ਆਮ ਲੋਕ ਗਰੀਬੋਂ ਕੋ ਜਾਂ ਕੋਈ ਉਸੇ ਲੋਕੋਂ ਕੋ ਧਾਰਮਿਕ ਸਥਾਨੋਂ ਪਰ ਲਿਜਾਤੇ ਥੇ, ਅਨੰਦਪੁਰ ਸਾਹਿਬ ਤੱਕ ਦੂਰ ਦੂਰ ਤੱਕ ਰਿਕਸ਼ੇ ਪੇ ਬਿਠਾ ਕਰ ਦਰਸ਼ਨ ਕਰਾਤੇ ਥੇ। ਅੱਜ ਗੁਰੂ ਮਹਾਰਾਜ ਕੀ ਇਤਨੀ ਕਿਰਪਾ ਹੋਈ ਕਿ ਇਸ ਘਰ ਕੋ 2.5 ਕਰੋੜ ਕੀ ਲਾਟਰੀ ਲੱਗੀ, ਉਸ ਕਰਕੇ ਕਾਇਆ ਪਲਟੀ ਕਹਤੇ ਹੈ। 12 ਸਾਲ ਬਾਅਦ ਰੂੜੀ ਕੀ ਸੁਣ ਜਾਤੀ ਹੈ, ਲੇਕਿਨ 40 ਸਾਲ ਇੰਤਜ਼ਾਰ ਕਰਨਾ ਪੜਾ ਇਸ ਦਿਨ ਕੇ ਲੀਏ, ਜਬ ਇਨਕੋ ਜੇ ਖੁਸ਼ੀ ਮਿਲੀ ਜੋ ਏਜੰਟ ਆ ਕੇ ਬਤਾਇਆ ਕਿ ਆਪਕੀ 2.5 ਕਰੋੜ ਕੀ ਲਾਟਰੀ ਨਿਕਲੀ ਹੈ ਅਤੇ ਪੂਰੇ ਗਾਓ ਮੇ ਖੁਸ਼ੀ ਕੀ ਲਹਿਰ ਲੱਗ ਗਈ। ਤੋ ਗੁਰਦੇਵ ਸਿੰਘ ਜੀ ਅੱਜ ਬਹੁਤ ਖੁਸ਼ ਹੈ, ਇਨਕੇ 2-3 ਬੇਟੇ ਹੈ ਔਰ ਇੱਕ ਬੇਟੀ ਹੈ, ਕਹੀਂ ਨਾ ਕਹੀਂ 4 ਬੱਚੇ। ਕਹੀਂ ਨਾ ਕਹੀਂ ਦੇਖਾ ਜਾਏ ਤੋ ਇਸ ਪਰਿਵਾਰ ਕਾ ਬਹੁਤ ਖੁਸ਼ੀ ਹੈ ਇਸ ਪਰਿਵਾਰ ਕੇ ਲੀਏ। 2.5 ਕਰੋੜ ਕੀ ਰਕਮ ਬਹੁਤ ਬੜੀ ਹੋਤੀ ਹੈ, ਉਹ ਵੀ ਸਰਕਾਰੀ ਲਾਟਰੀ ਇੱਕ ਨੰਬਰ ਕੀ ਹੋਤੀ ਹੈ, ਪੂਰੇ ਘਰ ਕੇ ਲਈ ਖੁਸ਼ੀ ਕਾ ਮਾਹੌਲ ਬਣਾ ਹੁਆ ਹੈ। ਗੁਰਦੇਵ ਪੰਮ, ਇੰਡੀਆ ਨਿਊਜ਼। ਤੋ ਆਪਣੇ ਸੁਣਾ ਕਿਸ ਤਰ੍ਹਾਂ ਸੇ ਪੂਰਾ ਪਰਿਵਾਰ ਜੋ ਹੈ ਉਹ ਖੁਸ਼ ਹੈ, ਕਿਉਂਕਿ ਪੂਰੇ ਪਰਿਵਾਰ ਕੀ ਜੋ ਹੈ ਉਹ ਜ਼ਿੰਦਗੀ ਅਬ ਬਦਲਣੇ ਵਾਲੀ ਹੈ। ਗੁਰਦੇਵ ਸਿੰਘ ਅਬ ਇਸ ਪੈਸੇ ਸੇ ਅੱਛਾ ਮਕਾਨ ਬਣਾਏਂਗੇ, ਪੈਸੇ ਕਾ ਯੂਜ਼ ਜੋ ਹੈ ਉਹ ਧਾਰਮਿਕ ਕਾਰਿਓ ਮੇ ਗਰੀਬੋਂ ਕੀ ਸੇਵਾ ਮੇ ਵੀ ਲਗਾਏਂਗੇ। ਸਾਥ ਹੀ ਆਪਕੋ ਬਤਾ ਦੇ ਕਿ ਗੁਰਦੇਵ ਸਿੰਘ ਇਹ ਵੀ ਕਹਤੇ ਹੈ ਕਿ ਅਬ ਉਹ ਰਿਕਸ਼ਾ ਚਲਾਉਣਾ ਅਭੀ ਵੀ ਨਹੀਂ ਛੋੜੇਂਗੇ, ਚਾਹੇ ਉਹ ਕਰੋੜਪਤੀ ਬਣ ਚੁੱਕੇ ਹੈ, ਕਿਉਂਕਿ ਵੋ ਚਲਤੇ ਫਿਰਤੇ ਰਹੇਂਗੇ, ਕਾਮ ਕਰਤੇ ਰਹੇਂਗੇ ਤੋ ਸਵਸਥ ਰਹੇਂਗੇ। ਤੋ ਗੁਰਦੇਵ ਸਿੰਘ ਜੋ ਹੈ ਉਹ ਨੇਕ ਵਿਚਾਰ ਵਾਲੇ ਸ਼ਖਸ ਹੈ ਔਰ ਉੱਪਰ ਵਾਲੇ ਨੇ ਉਨਕੀ ਸੁਣ ਲਈ ਹੈ। 40 ਸਾਲ ਟਿਕਟ ਖਰੀਦੇ, ਲੋਟਰੀ ਨਹੀਂ ਲੱਗੀ, ਲੇਕਿਨ ਅਬ ਲੱਗ ਗਈ ਹੈ। ਇਹ ਪੂਰੇ ਪਰਿਵਾਰ ਕਾ ਕਹਿਣਾ ਹੈ ਕਿ ਜੋ ਇਹ ਸੇਵਾ ਕਰ ਰਹੇ ਹੈ, ਧਾਰਮਿਕ ਕਾਮ ਕਰਤੇ ਹੈ, ਸਮਾਜ ਸੇਵਾ ਕਰਤੇ ਹੈ, ਇਸੀ ਕੀ ਬਦੌਲਤ ਉੱਪਰ ਵਾਲੇ ਨੇ ਉਨਕੀ ਸੁਣੀ ਔਰ ਉਨਕੀ ਲੋਟਰੀ ਲੱਗ ਗਈ, ਕਿਸਮਤ ਜੋ ਹੈ ਵੋ ਬਦਲ ਗਈ ਹੈ। ਤੋ ਮੇਰੇ ਸਾਥ ਇਤਨਾ ਹੀ, ਆਪ ਜੁੜੇ ਰਹੀਏ ਇੰਡੀਆ ਨਿਊਜ਼ ਕੇ ਸਾਥ। ਨਮਸਕਾਰ।